एक चिड़ी बुढ़ी उम्र होने करके अपने आलने चो सड़क ते गिरी, तड़प रही थी। बहुत सारे लोग उन्हें देख के बुरा फील कर रहे थे, पर उत्थे एक बच्चा बैठा उन्हें देख के खुश हो रहा थी। मैं वो बच्चा सी ते जशन वो चिड़ी जिहड़ी तड़फ रही थी। माड़े बंदे मारे जांदे भंग दे ही पाने, कूली वाले मूली वांगू छिल दे कराने, जंगल शहर सारे बंदे मास खाने, किस करेगा फर्क होगी अमृता च जहर ऐड। मैड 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 ऐते सारे यार मैड, मैड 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 सब दा है किरदार बैड। ਇੱਥੇ ਪੁੱਛਦਾ ਜਸ਼ਨ ਨੂੰ ਕੇਸ 'ਤੇ ਲਾਉਣ ਦਾ ਕਾਰਨ ਇਹ ਨਹੀਂ ਸੀ ਕਿ ਉਹ ਕੇਸ ਸੋਲਵ ਕਰੂਗਾ। ਭਾਅ ਜੀ ਕੋਈ ਨਸ਼ੇੜੀ ਫੋਨ ਵੇਚ ਕੇ ਗਿਆ ਤੁਹਾਡੇ ਕੋਲ? ਬਲਕਿ ਜੇ ਲੋੜ ਪਵੇ ਤਾਂ ਮੈਂ ਉਹਨੂੰ ਇਸ ਕੇਸ 'ਚ ਫਸਾ ਸਕਾਂ। ਮੈਨੂੰ ਕੋਈ ਇਹੋ ਜਿਹਾ ਚਾਹੀਦਾ ਸੀਗਾ ਜਿਹੜਾ ਈਜ਼ੀਲੀ ਮੇਰੇ ਜਾਲ 'ਚ ਫਸ ਜਾਵੇ, ਅਤੇ ਜਸ਼ਨ ਫਸ ਗਿਆ। ਭਾਜੀ ਤੁਹਾਨੂੰ ਅੱਜ ਕੋਈ ਫੋਨ ਵੇਚ ਕੇ ਗਏ? ਕਿਹੜਾ ਇਹ ਮੂਹਰੇ ਅੜੀ ਜਾਂਦਾ? ਓ ਬਾਈ ਰੁਕੀ ਜਰਾ। ਹਾਂ ਕੀ ਚਾਹੀਦਾ? ਪੁਲ 'ਤੇ ਕੁਛ ਦੇਖਿਆ ਤਾਂ ਨਹੀਂ ਤੂੰ? ਕੀ ਦੇਖਣਾ ਸੀ? ਕੁਝ ਨਹੀਂ, ਤੂੰ ਮੈਨੂੰ ਉੱਥੇ ਕੁਛ ਕਰਦੇ ਨੂੰ ਦੇਖਿਆ? ਮੈਨੂੰ ਲੱਗਦਾ ਕੁਛ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਚੰਗਾ ਮੌਕਾ ਝੁੱਡੂ ਜੇ ਤੋਂ ਪੈਸੇ ਖਾਣ ਦਾ। ਦੇਖਿਆ? ਕਿਸੇ ਨੂੰ ਦੱਸੇਗਾ ਤਾਂ ਨਹੀਂ ਦੱਸਦਾ, ਪਰ ਪੈਸੇ ਦੇਣੇ ਪੈਣਗੇ। ਕਿੰਨੇ ਪੈਸੇ? ਕਿੰਨੇ ਬੋਲਾਂ ਇਹਨੂੰ, 50,000 ਦੀ ਜੀ ਔਕਾਤ ਲੱਗਦੀ ਨਹੀਂ। 20,000? ਇੱਕ ਮਿੰਟ। ਅੱਜ ਤਾਂ ਬਾਬਾ ਬਾਹਲਾ ਹੀ ਮਿਹਰਬਾਨ ਹੈ, ਅੱਜ ਤਾਂ 2,000 ਦੇ ਨੋਟ ਦਾ ਪੈਪ ਬਣਾਉ। ਜਿਹਨੇ ਵੀ ਕਿਹਾ ਜਮਾ ਸਹੀ ਕਿਹਾ, ਲਾਲਚ ਬੁਰੀ ਬਲਾ ਹੈ। ਬਾਈ ਤੁਹਾਡਾ ਚੁੱਕਿਆ ਮੈਂ ਕਿਤੇ ਲੁਹਾਰ ਤਾਂ ਨਹੀਂ? ਆਲਾ ਬਾਈ ਬਲੈਂਕ ਚੈੱਕ। ਮੈਨੂੰ ਤਾਂ ਜੀ ਯਕੀਨ ਹੀ ਨਹੀਂ ਹੋ ਰਿਹਾ ਕਿ ਤੁਸੀਂ ਇੰਨੀ ਛੇਤੀ ਹਾਂ ਕਰਤੀ ਮੈਨੂੰ। ਯਕੀਨ ਤਾਂ ਮੈਨੂੰ ਵੀ ਨਹੀਂ ਹੋ ਰਿਹਾ ਕਿ ਤੂੰ ਮੈਨੂੰ ਇੰਨੀ ਜਲਦੀ ਪ੍ਰਪੋਜ਼ ਕਰ ਦੇਗਾ। ਹਾਲੇ ਕੱਲ੍ਹ ਤਾਂ ਮਿਲੀ ਸੀ ਆਪਾਂ। ਸਵਾਲ ਇਹ ਨਹੀਂ ਕਿ ਸਾਨੂੰ ਮਿਲਿਆ ਕਿੰਨੀ ਦੇਰ ਹੋਈ ਆ, ਸਵਾਲ ਇਹ ਹੈ ਕਿ ਮੈਂ ਇਸ ਪਲ ਦਾ ਇੰਤਜ਼ਾਰ ਕਿੰਨਾ ਕੀਤਾ। ਤੈਨੂੰ ਸ਼ਤਰੰਜ ਖੇਡਣੀ ਆਉਂਦੀ? ਉਹ ਜੀ ਉਹ ਕਾਲੇ ਚਿੱਟੇ ਡੱਬਿਆਂ ਵਾਲੀ? ਹਾਂ ਉਹੀ। ਹਾਂਜੀ ਜੀ, ਇੱਕ ਵਾਰ ਖੇਡੀ ਸੀ ਤੇ ਇੱਕ ਵਾਰ 'ਚ ਜੱਟ ਨੂੰ ਪਤਾ ਲੱਗ ਗਿਆ ਕਿ ਜੱਟ ਦੇ ਵਾਸਤੇ ਖੇਡਣੀ ਆ। ਆਪਾਂ ਨੂੰ ਤਾਂ ਪੁੱਠੀ ਭਾਬੀ ਓ ਰਾਸ ਆਉਂਦੀ ਆ। ਪੁੱਠੀ ਭਾਬੀ? ਉਹ ਕੀ ਹੁੰਦਾ? ਉਹਦੇ 'ਚ ਜੀ ਪੱਤੇ ਬਿਨਾਂ ਦੇਖੇ ਸਿੱਟਣੇ ਹੁੰਦੇ ਆ, ਦਿਮਾਗ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਨਾਲੇ ਜੱਟ ਨੂੰ ਸਟ੍ਰੈਸ ਬਿਲਕੁਲ ਪਸੰਦ ਨਹੀਂ। ਤੈਨੂੰ ਦਿਮਾਗ ਤੋਂ ਕੰਮ ਲੈਣਾ ਕਿਉਂ ਪਸੰਦ ਨਹੀਂ?
दिमाग ला के जी असी केड़ा साइंटिस्ट बनना, कईयां वाले जट्टां तां बस खेती पौंदी आ। तू रोशनी नूं बिना दिमाग तो पटाएगा? लो जी प्यार च दिमाग लाने की लोड़ है, ये तो धड़कता दिल होना जरूरी है ना। तू कमजोर है, जिमें सुके हुए दरख्त की टाणी होवे। तू मैनू पसंद है पर मेरे लायक नहीं है। लायक नहीं है? तेनू की लगता मैं पागल हाँ? हुणे थोड़ी देर पहला तो तू मैनू हाँ कीती आ, सारा दिन हो गया तेरे पीछे डोलू चक्की फिरदे नू, हुण तू कह रही है कि मैं तेरे लायक नहीं हाँ। तुसी सारे मेरे लिए लहवे क्यों करते हो? रोशनी रोशनी मेरी गल सुन, रोशनी तू मेरे नाल इदां नहीं कर सकती। रोशनी रोशनी मैनू ना छड़। तुसी वो फोटो देखी है जिस च बंदा उसे टाणी नूं कट रहा हुंदा जिस ते बैठा हुंदा? अज वीडियो देख लो। यार किहो जी शक्ल है तेरी, किसी एंगल तो सोहनी नहीं आती हैगी। थैंक यू। बेइज्जती की मैं तेरी? आई नो। नीक तू मैनू गल दस, तू कोई साइको टाइप तो नहीं हैगा? मतलब मैं तेनू समझ नहीं पाई, वैसे तो तू सिरे दा शराबी है, सारा दिन तू पिया रहना है, फिर तू उस टाइम ते सोशल सर्विसेज भी कर दें, मतलब की लेना देना सी तेरा वह लोगों नाल जिदे करके तू शराबी पुलसिए तो हेल्प मंगी? अचले जे वाल रखे हैं, दाढ़ी तू कदे कटाई नहीं, फिर भी तू क्यूट लगता है, तू चीज़ की है? मैं तेनू इन्ना प्यार क्यों कर दी हैं? मैं तेरे कमरे की सफाई भी रोज़ कर दी हाँ, मैं तेरी कम वाली हाँ। हेलो। हेलो। किधर है तू? किदा फोन है? मैं जरूरी गल करनी है। मेरे एटीएम दा। हेलो। तू जा यार। एक मिनट होल्ड कर। हाँ जी उराय साहब। तार लेन बोतल च? बोतल च ही उतार रही सी। पर वो दिमागी कमजोरी के चलते मौत के घाट उतर गया। हाँ? यार यार तुसी पागल हो यार, मेरा कसूर थोड़ी है, कमजोर सी हो। लाश कित्थे है? उत्थे खेता च पई है। ठीक है, तुसी उत्थे निकलो, मैं तुहानू रास्ते च मिलदा। छेती आ जा। हाँ हाँ यार मैं रास्ते च मिलदा, निकलो उत्थों। किथे जा रहे हैं? मुंडा ए मैट जी। अब पिज़्ज़ा लैन चले सी तेरे लिए, प्यार आ गया ना। हाँ फिर ऑर्डर कर लेने हैं। अब नहीं हो, डिलीवरी चार्जेस ज़्यादा पै रहे ने, मैं बस 2 घंटे चले गया। 2 घंटे च? नहीं हूँ मैं तेरी चौकीदार भी बन गई हूँ। आई समझ ले, बस लुट के खा ना जाई साहब वांगू। हूँ ये किहड़े साहब की गल कर गया? Ha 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 ha.
ओ हेलो। हाँ जी। चोरी दे फोन खरीदा है। हाँ जी। हाँ जी। तुसी कौन जी? पुलिस। पुलिस? सड़ा नशेड़ी धोखा कर गया। सर वो नशेड़ी झूठ बोलता जी। सर मैं खरीदा नहीं है जी। वो तो जी कहता मैं इलाज करवाना ता करके खरीदना पिया जी। इलाज? कादा इलाज? बाह ते खासी सट लगी हुई सी जी। फोन कित्थे उहदा? आ लो जी। एदी सिम? सिम ता जी मैं तोड़ के बाहर छोड़ता। सर कोई प्रॉब्लम है जी? सर चोरी का मोबाइल खरीदने लिए केड़ी तारा लगदी है जी? तारा नहीं लगदियां, चपेड़ां लगदियां ने, ते तेरे भी लगन गियां। शकल शुकल याद है उहदी? हाँ जी हाँ जी हाँ जी सर याद है जी। उहनू किवें भुल सकदा जी मैं? सड़ा देखण नू नशेड़ी जिहा लगदा सीगा जी। अखां जिवें तुहाडे वांगू सीगा जी। दाड़ी भी थोड़ी जिन्नी कु सीगी जी। बाल कट्टे होए सीगे जी। हाँ सच, नाले उहदी बांह टुट्टी हुई सीगी जी। प्लास्टर लग्गा होया सीगा जी बांह ते उहदे। फोटो देख के पछाण सकदा? हाँ जी हाँ जी, उहनू किवें भुल सकदा जी मैं? सवेर दा इक दा गाहक आया जी। यही है? हाँ जी हाँ जी यही है जी। इहने मैनू फोन वेचिया सीगा जी। देखण नू छेड़ी जिहा लगदा सीगा जी। देख के लगदा सीगा मोस्ट वांटेड है जी। जीवन दा रख पराया मेरा। भाई है जी थोड़ा। फिर तो कानू च रोना जी। देखण नू लगदा होना जी। एवें शौक नू फोन चक्के होना जी। नोटी होना जी। तेनू ओहदे बारे कुछ भी पता लगे ना सब तो पहला तू मैनू दसेगा। हाँ हाँ जी हाँ जी। नंबर की है तेरा? 8872696721। कमाल है, बुढ़ी उम्र च भी दोनों भाई चोर पुलिस खेडी जांदे ने। जशन दे लई कहानी सुलझन दी बजाय उलझदी जा रही सी। वैसे फोन चक्कन तक तो ठीक सी। किडनैपर उहदा भाई निकलिया। हुण तां चाहे तू मेरा भरा है, छड्डांगा नहीं तैनूं मैं। इंसान अक्सर गुस्से च बेतुकियां गल्लां कर जांदा है, जिवें हुणे जशन ने कीती। जिहड़े भाई नूं फड़न दी गल कर रहा सी ओह तां जिंदगी तों वी आजाद हो चुक्या सी। जब तक मिट्टी हाथ दे साइज जिन्नी होवे कोई भी बंदा उदों तक ही गंद पैण तो रोक सकता है। जे मिट्टी वज जावे तो खिलरनी शुरू हो जाती है। इत्थे तक तो हालात मेरे काबू विच सी, पर इत्थों कहानी होर विगड़न वाली सी। ਤੁਸੀਂ ਠੀਕ ਤਾਂ? ਮੈਨੂੰ ਨਹੀਂ ਪਤਾ ਸੀ ਉਹ ਇੰਨੀ ਵੱਡੀ ਗੇਮ ਖੇਡ ਜਾਏਗਾ। ਗੇਮ ਉਹਨੇ ਖੇਡੀ ਆ ਜਾਂ ਫਿਰ ਤੂੰ? ਤੂੰ ਇੱਥੇ 24 ਘੰਟੇ ਹੋ ਗਏ ਬੰਦਾ ਗਿਆ ਪਏ ਨੂੰ। ਸੋ ਹੁਣ ਆਫੀਸ਼ਲੀ ਪੁਲਿਸ ਨੇ ਟੇਕ ਓਵਰ ਕਰ ਲਿਆ ਕੇਸ ਨੂੰ, ਅਤੇ ਕੇਸ ਦਾ ਇਨਵੈਸਟੀਗੇਸ਼ਨ ਆਫੀਸਰ ਹੋਣ ਦੇ ਨਾਤੇ ਮੈਂ ਥੋੜ੍ਹੇ ਤੋਂ ਕੁਝ ਸਵਾਲ ਪੁੱਛਣੇ ਨੇ। ਮੈਂ ਕੋਈ ਕ੍ਰਿਮੀਨਲ ਨਹੀਂ ਹਾਂ ਜਿਹੜਾ ਤੂੰ ਮੇਰੇ ਤੋਂ ਸਵਾਲ ਕਰਨਾ ਚਾਹੁੰਦਾ। ਪਰ ਠੱਗ ਤਾਂ ਹੈ ਨਾ? ਚੋਰਾਂ ਤੋਂ ਬਰਾਮਦ ਹੋਇਆ ਚਿੱਟਾ ਚੋਰੀ ਕਰਕੇ ਡਿਪਾਰਟਮੈਂਟ ਨਾਲ ਠੱਗੀ ਮਾਰਨ ਨਾਲ ਠੱਗ ਤਾਂ ਹੈ ਨਾ?
ਤੇ ਇਹਨਾਂ ਨੇ ਵੀ ਮੈਨੂੰ ਦੱਸਿਆ ਵੀ ਤੂੰ ਇਹਨਾਂ ਦੀ ਹੈਲਪ ਕਰਨ ਪਹੁੰਚਿਆ ਇੱਥੇ। ਉਹ ਕਿਉਂ, ਕਿਹਨੇ ਬੁਲਾਇਆ ਤੈਨੂੰ ਇੱਥੇ? ਤੇਰਾ ਕੰਮ ਕਿਡਨੈਪਰ ਨੂੰ ਫੜਨ ਦਾ, ਮੈਂ ਇਹਨਾਂ ਦੀ ਹੈਲਪ ਕਰਨ ਆਇਆ ਸੀ। ਹੈਲਪ ਤਾਂ ਬਹੁਤ ਚੰਗੀ ਤਰ੍ਹਾਂ ਕੀਤੀ ਤੂੰ ਇਹਨਾਂ ਦੀ, ਅਗਲਾ ਘਰੋਂ ਆ ਕੇ ਪੈਸੇ ਲੈ ਗਿਆ ਕਿਉਂਕਿ ਉਹਨੂੰ ਸਾਰੇ ਪਲਾਨ ਦਾ ਪਤਾ ਸੀ, ਕਿਉਂਕਿ ਕਿਡਨੈਪਰ ਤੂੰ ਹੀ ਆ। ਇਸ ਗੱਲ ਦਾ ਕੋਈ ਤੱਤ ਨਿਕਲਦਾ? ਮੈਂ ਕੀ ਕਰੂੰਗਾ ਪੈਸਿਆਂ ਦਾ? ਉਹ ਪੈਸੇ ਪਿੱਛੇ ਤੈਨੂੰ ਤੇਰੇ ਘਰ ਵਾਲੀ ਛੱਡ ਗਈ, ਤੇ ਪੈਸੇ ਪਿੱਛੇ ਤੂੰ ਡਰੱਗ ਚੋਰੀ ਕੀਤੇ। ਤੇਰੀ ਜ਼ਿੰਦਗੀ ਨੂੰ ਤਬਾਹ ਕਰਨ ਦਾ ਕਾਰਨ ਪੈਸਾ ਹੀ ਆ ਨਾ। ਜਿਹੜਾ ਬੰਦਾ ਇੱਥੇ ਪੀਜ਼ਾ ਡਿਲੀਵਰ ਕਰਨ ਆਇਆ ਸੀ ਉਹਦੀ ਬਾਂਹ ਟੁੱਟੀ ਹੋਈ ਸੀ? ਨਹੀਂ। ਮੇਰੀ ਗੱਲ ਸੁਣੋ, ਮੈਂ ਇਸ ਵਰਦੀ ਦਾ ਸਨਮਾਨ ਕਰਦਾ। ਤੂੰ ਵਰਦੀ ਪਾਈ ਹੈ ਮਤਲਬ ਆ ਨਾ ਸਮਝੀ ਕਿ ਮੈਂ ਤੇਰੀ ਫੈਂਟੀ ਨਹੀਂ ਚਾੜ ਸਕਦਾ। ਮੇਰੀ ਜਨਾਨੀ ਨੂੰ ਨੋਟਾਂ ਦੇ ਦਮ ਤੇ ਲੈ ਗਿਆ ਤੂੰ, ਇਹ ਕੇਸ ਮੇਰਾ ਤੇ ਮੈਂ ਹੀ ਸੋਲਵ ਕਰਾਂਗਾ ਇਹਨੂੰ। ਤੇ ਰਜਤ ਨੂੰ ਗਾਇਬ ਕਰਨ ਵਾਲਾ ਉਹ ਨਹੀਂ ਹੈ ਜਿਹਨੇ ਫੋਨ ਵੇਚਿਆ ਸੀ, ਕੋਈ ਹੋਰ ਹੈ। ਪਰ ਫਿਕਰ ਨਾ ਕਰੋ, ਫੜ ਲਿਆ ਸਮਝੋ। ਉਹ ਤੇਰੀ ਬੋਟੀ ਦਾ ਗਲਾ ਨਹੀਂ ਜਿਹੜਾ ਇੰਨਾ ਸੌਖਾ ਫੜ ਲੇਗਾ। ਥਾਣੇਦਾਰ ਹੈ, ਜਠਾਣੀ ਵਾਲੀ ਗੱਲ ਨਾ ਕਰ। ਚੰਗਾ ਜੀ, ਚੱਲਦਾ ਮੈਂ। ਜਸ਼ਨ, ਮੈਂ ਡੈਡ ਦੇ ਘਰ ਜਾ ਰਹੀ ਹਾਂ। ਠੀਕ ਹੈ, ਪਰ ਪਰਸੋਂ ਤੱਕ ਆ ਜੀ, ਕਰਮੀ ਨੂੰ ਮਿਲਾਵਾਂਗੇ। ਵੈਸੇ ਵੀ ਜੇ ਮੈਂ ਉੱਥੇ ਇਕੱਲਾ ਗਿਆ ਨਾ ਤਾਂ ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਪਾਊਂਗਾ। ਤੈਨੂੰ ਖੁਦ ਨੂੰ ਸੰਭਾਲਣਾ ਸਿੱਖਣਾ ਪੈਣਾ। ਮੈਂ ਹਮੇਸ਼ਾ ਲਈ ਚੱਲੀ ਹਾਂ। ਤੂੰ ਮੈਨੂੰ ਛੱਡ ਕੇ ਜਾ ਰਹੀ ਹੈ? ਯੇ ਚਾਬੀ। ਨਿਹਾਰਿਕਾ, ਆਈ ਨੋ ਵੀ ਹੈਵ ਬੀਨ ਥਰੂ, ਮੈਂ ਸਭ ਠੀਕ ਕਰ ਦੂੰਗਾ ਯਾਰ। ਕਿਵੇਂ ਠੀਕ ਕਰੇਗਾ? ਆ ਦਾਰੂ ਪੀ ਕੇ ਸਸਪੈਂਡ ਹੋ ਕੇ? ਜਸ਼ਨ, ਮੈਂ ਤੇਰੇ ਤੋਂ ਕਦੇ ਵੀ ਬਹੁਤ ਸਾਰਾ ਪੈਸਾ ਨਹੀਂ ਮੰਗਿਆ, ਪਰ ਤੂੰ ਤਾਂ ਮੇਰਾ ਜੀਣਾ ਹੀ ਮੁਸ਼ਕਿਲ ਕਰ ਦਿੱਤਾ। ਯਾਰ ਤੈਨੂੰ ਕੀ ਲੱਗਦਾ, ਮੈਨੂੰ ਇਹ ਸਭ ਕਰਕੇ ਬਹੁਤ ਮਜ਼ਾ ਆ ਰਿਹਾ? ਹਾਂ, ਮੈਨੂੰ ਇਹੀ ਲੱਗਦਾ। ਜਦੋਂ ਕੋਈ ਫਲ ਗਲ ਜਾਂਦਾ ਹੈ ਉਹਨੂੰ ਅਲੱਗ ਕਰ ਦੇਣਾ ਚਾਹੀਦਾ ਹੈ। ਤੂੰ ਵੀ ਕਰਮੀ ਦੇ ਨਾਲ ਰਹਿ ਕੇ ਗਲਣਾ ਸ਼ੁਰੂ ਹੋ ਗਿਆ। ਦਾਰੂ ਤਪੀਨੀ ਸ਼ੁਰੂ ਕਰ ਦੀ, ਚੋਰੀ ਕਰਨ ਦਾ ਮੌਕਾ ਮਿਲੂਗਾ ਡਰੱਗਸ ਵੀ ਸ਼ੁਰੂ ਕਰ ਦੇਗਾ। ਨਿਹਾਰਿਕਾ, I'm sorry, Nehrika. I'm really sorry. I promise. Agge to kade nahi hoega ivein. You are right. Aaj to baat mera galat tha ki mera haath bhi phad ke dikhai. Tera kuch nahi ho sakta, Jashan. You are a failure. You are a complete failure. Main ja rahi hu. ਹਮੇਸ਼ਾ ਹਮੇਸ਼ਾ ਲਈ। ਯਾਰ ਵੈਸੇ ਲਾਸ਼ਾਂ ਟਿਕਾਣੇ ਲਾਉਣ ਲਈ ਆਹ ਜਗ੍ਹਾ ਵੀ ਠੀਕ ਹੈ, ਕੋਈ ਹੈ ਵੀ ਨਹੀਂ ਨੇੜੇ ਤੇੜੇ, ਨਾਲੇ ਕੋਈ ਪਾਗਲ ਹੀ ਹੋਊ ਜਿਹੜਾ ਸਿਖਰ ਦੁਪਹਿਰੇ ਆਊ। ਉਹ ਸਾਲਾ ਨਸ਼ੇੜੀ ਆ, ਪਤਾ ਨਹੀਂ ਕਿੱਥੇ ਹੋਊਗਾ। ਪੁਲਿਸ ਨੇ ਮੇਰੀ ਜਾਨ ਖਾਧੀ ਆ। ਆ ਕਿਹਦਾ ਜਗਾੜ ਜਾ। ਚੱਲ ਵੀ ਸ਼ਿੰਦਿਆ, ਜਲਦੀ ਜਲਦੀ ਫੂਕ ਕੇ ਵਿਹਲੇ ਹੋਈਏ। ਇਹ
ਇਹ ਕੌਣ ਆ ਗਿਆ ਓ ਬਾਈ ਓ ਓ ਕੀ ਕਰਦਾ ਓਏ ਪੈਲੀ ਮੇਰੀ ਹੈ ਤੂੰ ਦੱਸ ਕੀ ਕਰਦਾ ਚੱਲ ਫਿਰ ਠੀਕ ਹੈ ਓਲੇ 'ਚ ਪਾਣੀ ਨਹੀਂ ਹੈਗਾ ਮੋਟਰ ਚਲਾ ਕੇ ਰੱਖਿਆ ਕਰੋ ਹੱਥ ਧੋਣੇ ਹੁੰਦੇ ਕਿਸੇ ਨੇ ਓ ਬਾਈ ਹਾਂ ਹੱਥ ਲਵਾਈ ਮਾੜਾ ਜਿਹਾ ਆ ਗਿਆ ਪਹਿਲਾਂ ਤਾਂ ਬੜਾ ਤਿੰਗੜਦਾ ਸੀ ਆਈ ਆਈ ਮੇਰਾ ਉਹ ਬਾਈ ਕੀ ਪਾਈ ਫਿਰਦਾ ਇਹ ਚਾਹੇ ਜਾ ਅਵਾਰਾ ਪਸ਼ੂ ਸੀਗਾ ਵੀਰੇ ਉਹ ਮਰਿਆ ਤਾਂ ਹੀ ਸ਼ਕਲੋ ਤੂੰ ਮੈਨੂੰ ਕੱਟੇ ਚੱਕਣ ਵਾਲਾ ਹੀ ਲੱਗਦਾ ਸੀ ਦੇਖਿਆ ਕਿ ਨਹੀਂ ਪਰਖੋ ਨਜ਼ਰ ਆ ਮੇਰੀ ਬੋਲ ਹੁਣ ਬੋਲਦਾ ਹੀ ਨਹੀਂ ਕੁਛ ਹੈਲੋ ਹੈਲੋ ਛਿੰਦੇ ਲਾਸਟਿਕਾਂ ਨੇ ਲਾਤੀ ਗੁੱਡ ਅਵਾਰਾ ਡੰਗਰ ਚੱਕਦੇ ਹੋ ਕਿ ਘਰਾਂ ਦੇ ਵੀ ਚੱਕ ਲੈਂਦੇ ਹੋ ਆ ਪਿੱਛੇ ਕੌਣ ਬੋਲ ਰਿਹਾ ਵੱਡੀ ਆ ਚਿੱਲ ਮਾਰ ਰਿਹਾ ਅੱਛਾ ਇੱਕ ਕੰਮ ਕਰ ਮੁੱਲਾਪੁਰ ਖੇਤਾਂ ਦੇ ਵਿੱਚ ਇੱਕ ਲਾਸ਼ ਪਈ ਹੋਈ ਆ ਬਲਜੀਤ ਕੇ ਖੇਤ ਪੁੱਛ ਲਈ ਜਾ ਕੇ ਉੱਥੋਂ ਲਾਸ਼ ਚੱਕ ਪੈਸੇ ਮੈਂ ਤੈਨੂੰ ਪੇਟੀਐਮ ਕਰ ਦੂੰਗਾ ਹੈ ਨਾ ਕੈਸ਼ ਹੀ ਦੇ ਦਿਓ ਅੱਛਾ ਚੱਲ ਠੀਕ ਹੈ ਯਾਰ ਕੈਸ਼ ਹੀ ਦੇ ਦੂੰਗਾ ਤੂੰ ਉੱਥੋਂ ਲਾਸ਼ ਚੱਕ ਲੈ ਕੇ ਆ ਹੈ ਨਾ ਕਟਕ ਬੱਚਾ ਚ ਹੈ ਬਾਈ ਓ ਵੀਰ ਬੜਾ ਡੰਜਾ ਲੱਗਦਾ ਕਮਾਲ ਦਾ ਬੰਦਾ ਇਹਨੂੰ ਮੈਨੂੰ ਲੱਗਦਾ ਗਿਣਕੇ ਸ਼ਬਦ ਮਿਲੇ ਨੇ ਬੋਲਦਾ ਹੀ ਨਹੀਂ ਯਾਰ ਬੰਦੇ ਨੂੰ ਦੇਖਿਆ ਕਿਤੇ ਆ ਬੰਦੇ ਨੂੰ ਦੇਖਿਆ ਕਿਤੇ ਐਕਸਕਿਊਜ਼ ਮੀ ਹਾਂ ਤੁਸੀਂ ਇਹਨੂੰ ਦੇਖਿਆ ਕਿਤੇ ਨਹੀਂ ਤੁਸੀਂ ਘਬਰਾਏ ਜਿਹੇ ਲੱਗਦੇ ਹੋ ਸਭ ਠੀਕ ਹੈ ਹਾਂਜੀ ਹਾਂਜੀ ਸਭ ਠੀਕ ਹੈ ਇੱਕ ਮਿੰਟ ਤੁਹਾਨੂੰ ਕਿਤੇ ਦੇਖਿਆ ਲੱਗਦਾ ਮੈਂ ਦੇਖ ਮੇਰੇ ਨਾਲ ਇਹ ਦਾ ਪੇਟ ਜੇ ਨਾ ਖੇਡ ਮੈਂ ਤੈਨੂੰ 16 ਸਾਲ ਦੀ ਬੱਚੀ ਦਿਖਦੀ ਹੈ ਤੁਰ ਜਾ ਇੱਥੋਂ ਚੁੱਪਚਾਪ ਨਹੀਂ ਤਾਂ ਮੈਂ ਪੁਲਿਸ ਨੂੰ ਫੋਨ ਕਰ ਦੂੰਗੀ ਨਹੀਂ ਨਹੀਂ ਮੈਂ ਪਲੀਜ਼ ਪੁਲਿਸ ਨੂੰ ਨਾ ਬੁਲਾਇਆ ਮੇਰਾ ਚੰਗਾ ਦੋਸਤ ਸੀ ਉਹ ਅੰਤਿਮ ਸੰਸਕਾਰ ਵੀ ਚੰਗਾ ਕਰੇ ਹੈਲੋ ਕਿੱਥੇ ਹੋ ਕੀ ਹੋਇਆ ਉਹ ਜਿਹਦੇ ਨਾਲ ਪ੍ਰੈਂਕ ਕੀਤਾ ਸੀ ਨਾ ਤੇਰੇ ਫਰੈਂਡ ਨਾਲ ਉਹ ਅੱਜ ਮੈਨੂੰ ਮਿਲਿਆ ਸੀਗਾ ਅੱਛਾ ਤੇ ਤੁਸੀਂ ਉਹਦੇ ਨਾਲ ਕੋਈ ਨਵਾਂ ਪ੍ਰੈਂਕ ਕਰ ਰਹੇ ਹੋ ਕਿਉਂ ਕੀ ਹੋਇਆ ਉਹ ਆਪਦੇ ਭਰਾ ਨੂੰ ਲੱਭਦਾ ਫਿਰਦਾ ਸੀਗਾ ਪ੍ਰੈਂਕ ਹੀ ਸੀ ਇੰਨੀ ਸਿਆਣੀ ਹੈ ਤੂੰ ਆਈ ਹੈ ਬਸ ਚਲੋ ਠੀਕ ਆ ਓਕੇ ਮੇਰੇ
ਨਾਲ ਹੀ ਸਾਰੇ ਇੱਦਾਂ ਕਿਉਂ ਕਰਦੇ ਆ? ਜਿਸ ਨੂੰ ਮੈਂ ਪਿਆਰ ਕੀਤਾ ਉਹ ਕਮਜ਼ੋਰ ਨਿਕਲਿਆ। ਥੈਂਕ ਗੋਡ ਤੂੰ ਹੈ ਮੇਰੀ ਜ਼ਿੰਦਗੀ ਵਿੱਚ। ਨਾ ਆਖੇ ਇੱਕ ਲਾਸ਼ ਹੋਰ ਚੱਕ ਲਾ, ਤਿੰਨ ਲਾਸ਼ਾਂ ਢੋਣ ਨੂੰ ਮੈਂ ਛੋਟਾ ਹੱਥੀ ਰੱਖਿਆ ਹੋਇਆ, ਇਹਨੂੰ ਕਿੱਥੇ ਟਿਕਾਣੇ ਲਾਵਾਂ? ਸਾਰੇ ਯਾਰ ਬੈਠ।